ਸਤਿ ਸ਼੍ਰੀ ਅਕਾਲ ਜੀ। ਇਹ ਹੈ ਜੀ ਮਰਸੀਡੀਜ਼ ਦੀ ML 350। ਇਹਦੀ ਕਰ ਰਹੇ ਹਾਂ ਜੀ ਫੁੱਲ ਸਰਵਿਸ, AC ਕੰਪਰੈਸਰ ਚੇਂਜ। ਇਹ ਹੈ ਜੀ AC ਕੰਪਰੈਸਰ। ਇਹ ਹੈ ਜੀ ਪੁਰਾਣਾ AC ਕੰਪਰੈਸਰ ਡੈਂਸੋ ਦਾ। ਇਹ ਹੈ ਜੀ ਡੈਂਸੋ ਦਾ ਓਰੀਜਨਲ। ਇਹ 040 ਮੋਬਾਈਲ ਦਾ ਇੰਜਨ ਆਇਲ ਫਿਲਟਰ ਮਾਲੇ ਦਾ। AC ਫਿਲਟਰ ਹੋ ਗਏ। ਇਹ ਹੋ ਗਿਆ ਜੀ ਕੋਟੀਕੋ ਦੇ ਆਪਣੇ 에ਅਰ ਫਿਲਟਰ। ਬੋਨਟ ਕੋਲ ਕੰਪਰੈਸਰ ਖੋਲ੍ਹਣ ਲਈ ਭਾਜੀ ਆਪਾਂ ਨੂੰ ਇਹਦਾ ਫਰੰਟ ਕਵਰ ਖੋਲ੍ਹਣਾ ਪੈਂਦਾ, ਟਰਬੋ ਵਾਲਾ ਪਾਈਪ ਲਾਉਣਾ ਪੈਂਦਾ ਸਾਰਾ ਹੀ, ਠੀਕ ਹੈ ਜੀ। ਔਰ ਨੀਚਿਓਂ ਇਹਦਾ ਕੰਪਰੈਸਰ ਖੁੱਲ੍ਹ ਜਾਂਦਾ। ਇਹ ਹੈ ਜੀ ਕੰਪਰੈਸਰ ਦੀ ਜਗ੍ਹਾ ਲੱਗੀ ਹੋਈ, ਠੀਕ ਹੈ ਜੀ। 4 ਵੀਲ ਡਰਾਈਵ ਹੈ ਜੀ। ਇਹ ਤੁਸੀਂ ਦੇਖ ਸਕਦੇ ਹੋ ਜੀ। ਇਹ ਹੈ ਜੀ ਪੁਰਾਣੀ AC ਫਿਲਟਰ ਹੈ, ਇਹ ਨਵੇਂ AC ਫਿਲਟਰ ਹੈ। ਪੀਛੇ ਆਏ ਆ Mercedes ML 350 AC ਫਿਲਟਰ ਫਿਟਿੰਗ। ਬਾਕੀ ਇਹ ਕਾਰ ਦੀ ਆਪਾਂ ਸਰਵਿਸ ਵੀ ਫਿਲਅਪ ਕਰਦੇ ਪਏ ਸੀਗੇ। ਹੁਣ ਇਹਦਾ AC ਦਾ ਸਾਰਾ ਕੰਮ ਕਰਨਾ ਹੈ, ਕੰਡੈਂਸਰ ਚੇਂਜ ਕਰਨਾ ਹੈ, ਕੰਪਰੈਸਰ ਤੁਹਾਨੂੰ ਵੀਡੀਓ ਦੇ ਵਿੱਚ ਕੰਮ ਦਿਖਾਇਆ ਸੀਗਾ। ਇਹ ਕੰਪਰੈਸਰ ਕੰਡੈਂਸਰ ਹੁਣ ਇਹਦੀ ਫਲਸ਼ਿੰਗ ਜਦੋਂ ਕਰਾਂਗੇ ਉਹਦੀ ਫਲਸ਼ਿੰਗ ਦੀ ਸਾਰੀ ਵੀਡੀਓ ਬਣਾਵਾਂਗੇ। ਰੇਡੀਏਟਰ ਵੀ ਸਾਰਾ ਗੰਦਾ ਆ, ਰੇਡੀਏਟਰ ਵੀ ਨਾ ਸਾਰਾ ਫਲਸ਼ ਕਰਾਂਗੇ ਆਪ ਦੇਖੋ। ਇਹ ਸਾਰਾ ਬਾਹਰ ਕੱਢਾਂਗੇ, ਸਾਰਾ ਵਧੀਆ ਤਰੀਕੇ ਨਾਲ ਫਲਸ਼ ਕਰਾਂਗੇ।
ਉਹੀ ਆ ਇਹਨੂੰ ਨਾਲ ਲਿਆਓ ਤੁਹਾਨੂੰ ਦਿਖਾ ਦਿੰਦੇ ਸਾਫ਼ ਹੋ ਗਿਆ ਐਨ ਕਚਰਾ ਨਿਕਲਿਆ ਬਾਹਰ। ਹੁਣ ਇਹ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਇੰਜੈਕਸ਼ਨ। ਭਾਈ ਫੋਨ ਆਇਆ ਸਾਰਿਆਂ ਨੂੰ ਗੱਡੀ ਫਾਈਨਲ ਹੋ ਚੁੱਕੀ ਹੈ ਆਪਣੀ ਮਰਸੀਡੀਜ਼ ML350। ਲਓ ਜੀ ਤੁਸੀਂ ਦੇਖ ਸਕਦੇ ਆ ਸਾਰੀ ਏਸੀ ਦੀ ਕੂਲਿੰਗ ਇਹ ਹੈ ਜੀ 4 ਡਿਗਰੀ ਹੈ ਜੀ ਏਸੀ ਦੀ ਕੂਲਿੰਗ ਉਹਦੇ 3.9 ਚੱਲ ਰਹੀ ਹੈ ਜੀ ਏਸੀ ਦੀ ਕੂਲਿੰਗ। ਬਹੁਤ ਵਧੀਆ ਕੂਲਿੰਗ ਚੱਲ ਰਹੀ ਹੈ ਜੀ ਏਸੀ ਦੀ। ਠੀਕ ਹੈ ਜੀ 3.9 ਕੂਲਿੰਗ ਹੈ ਏਸੀ ਦੀ। ਬਹੁਤ ਵਧੀਆ ਕੂਲਿੰਗ ਚੱਲ ਰਹੀ ਹੈ ਜੀ। ਹੱਥ ਨੂੰ ਪੂਰੀ ਚਿਲਡ ਲੱਗਦੀ ਪਈ ਆ। ਗੱਡੀ ਸਾਡੀ ਓਕੇ ਹੋ ਗਈ ਹੈ, ਡਨ ਹੋ ਗਿਆ ਜੀ ਕੰਮ ਸਾਰਾ ਹੀ। ਕੰਪਿਊਟਰ ਲਾ ਲਿਆ, ਸਾਰੇ ਫਾਲਟ ਰੇਜ਼ ਕਰ ਦਿੱਤੇ ਆ ਤਕਰੀਬਨ। ਠੀਕ ਹੈ ਜੀ ਗੱਡੀ ਖੋਲਣ ਤੇ ਨਾ ਫਾਲਟ ਆ ਜਾਂਦੇ ਆ। ਲਓ ਜੀ ਇਹ ਹੈ ਜੀ ਆਪਣੀ ਕੂਲਿੰਗ ਵਾਲੀ ਪਾਈਪ ਏਸੀ ਦੀ। ਫਲਸ਼ਿੰਗ ਕਰਕੇ ਆ ਜੀ ਸਾਰਾ ਵਧੀਆ ਤਰੀਕੇ ਨਾਲ ਫਲਸ਼ ਕਰਾਂਗੇ ਨਾ ਤੇ ਵਧੀਆ ਹੀ ਚੱਲਦਾ ਆ। ਕੰਪਰੈਸਰ ਲੱਗ ਗਿਆ ਨਵਾਂ ਆਪਣਾ।